हेलो एवरीवन, किवें हो तुसी? आई होप तुसी सारे ठीक ठाक होंगे। असी भी सारे ठीक ठाक हाँ। मैं शशि स्वागत करती हूँ तुहाडा तुहाडे अपने चैनल जानवी भावना ब्लॉग से। अज का नवा ब्लॉग ला के तुहाडे तो हाजिर हाँ। तो कल मैं ब्लॉग नहीं पाया है क्योंकि मेरी तबीयत ठीक नहीं हैगी सी। कुछ भावना जिमें शरारत करती है तो ना मैं दिन सिर भारी हो जाए। मैं उन्होंने देख देख के की करन लग रही, मैंने काम नहीं कर लग रही। इस करके फिर मैं सोचा चलो अज रेस्ट किया जाए। अज मैं बर्डन नहीं लगती हैगी क्योंकि कहने वाली गल है वीडियो बनाने फिर उन्होंने एडिटिंग करने भी बहुत दिमाग भी लगता, मेहनत भी लगती है, तो एक प्रैशर भी रहता कि असी आ वाला काम करना वा। तो फिर मैं सोचा चलो रेस्ट किया जाए, मैं अज नहीं करती हैगी। इस करके फिर मैं रेस्ट लिया वा कल, तो अज तो फिर मैं नवा ब्लॉग स्टार्ट कर लगी हाँ। तो इतने जी जान भी चलेगी है स्कूल, डैडी चले गए ने काम ते उहदे। भावना मेरे नाल उठ गई 5:30 बजे, तो हुण मैं उन्हूं दुबारा सवा के हटी हाँ भी हुण तू सो जा ते मैं काम कर लां, क्योंकि मेरा काम पिया वा सारा। मैं सिर्फ वेड़े की सफाई की है, बाकी मेरी सारिया सफाइयां पईयां ने। ते रोटी हाँ, रोटी का काम निबड़ गया क्योंकि मैं उन्होंने वास्ते पकाइया सी, इस करके फिर मैं सारिया ही बना लिया। तो लगो जी सॉरी, चलो जी हुण करदे आ फिर सारा काम कर लैंदे आपां। हाँ जी फ्रेंड्स, सफाइया मेरिया सारिया हो गई ने। बस ना आ वाला कमरा रहा वा क्योंकि ये जो सुती है भावना राणी, तो इन मैं ठालना नहीं है हजे, इन मैं बाद करूँगी सफाई इस कमरे की। तो इधर मैं रसोई की भी सफाई करती है, पोचा भी लाता, समान भी सामता, भांडे मांजते हैं। तो आ वाली हजे तक तो पई है क्योंकि ये सब्जी है, तो मैं हजे रोटी खानी है। मैं रोटी खा लूँगी फिर वेली हो जूगी आह, फिर मैं इनू भी सामभ दूँगी। तो कपड़े वैसे मैं कल धोते सके पर ना अज ना सोहना पानी आ गया सी, मतलब कि रात वधिया पानी आ गया सीगा, तो हुण सवेरे भी वधिया पानी आ गया, तो साडे टैंकी भी भरी गई है। तो मैं सोचा चलो ना दरी वगैरह धो लैने, तो मैं ये एक दरी पाती आ वह धोती जाऊगी। तो फिर एवें आ भी चल आ बिस्तरे भी रखने एवें आ। मैंने एक दरी धो के रखी हुई है, तो दो पईयां सीगियां हुण एक अज धो देनी है क्योंकि पानी सोहना आ गया सीगा, सवेरे भी आ गया सी राती भी आ गया सी, तो मैं भर लिया सीगा। तो एक दरी हुण धो दूंगी, तो नाले भावना सुती पई है उधर, तो आ भी सुखा दूंगी, फिर आ भी रख देंगे शाम नूं बैड च, तो एक रह जाएगी फिर उन्होंने धो लाँगे है ना। हौली हौली करके बिस्तरे धोते जाएंगे, ऐं तो धोते नहीं जाते हैं क्योंकि पानी की कमी करके मैनेज करना पैंदा थोड़ा जिहा भी किवें की करिए। तो लो जी फिर मैं हुण रोटी खा लैनी हाँ, जे भावना जाग गई तो फिर उन्होंने देखूँगी, तो नाले फिर मैं उस कमरे की सफाई करूँगी। तो कुछ थोड़े बहुत कपड़े जोड़े नहा कल धोन तो बाद क्ढे से मैं अज धो लूँगी, ए कर लाँगी फिर। लो जी फ्रेंड्स, अपने कपड़े धोते गए ने, कपड़े तो थोड़े से भावना ने 3-4 रात को कढ़ते, तो कपड़े तो थोड़े से बस वह लालच से घर दरी का भी दरी धोती जाए। इधर मैं वेड़ा भी धोता वा क्योंकि मैं फ्लश बाथरूम धो के हटी हाँ, इस करके फिर मैं चलो धो दाँ। तो जो मैं धो के हटी हाँ, नाल साड़ी भावना राणी भी उठ गई है। तो हुण आपां करांगे आ वाले कमरे की सफाई, बस आ वाला साडा काम रह जूगा, उस तो बाद नहाना धोना रह जूगा है ना पुत। अज मेरे पुत ने मैनू काम करन देता सोई सोई करके, हुण बाद च नहीं सोना इन्हें, इन्नी किन्नी कि नींद आऊगी है ना, मैं सोई जाऊँगा। चलो आप माई पी लिए, मैं प्यास लग रही है। हैलो कर दो, बाय को कर दो, बाय तो कर दो, बाय कर दो ना, डेग ना मेरी चुन्नी। हाँ जी फ्रेंड्स, आ मार के हटी मैं अच चुले दे परोला, तो कैमरे च इतना सोहना नहीं लग रहा है पर बाहर बहुत ही सोहना लग रहा, येलो येलो जहा गुड़ा जहा येलो, मतलब फाइनल तैयार हो गया वा अज। हुण असी इहदे च अग बाल सकते हैं, कितना ही दिन लग गया ना, 2-4 दिन का काम सीगा, टाइम कितना लग गया ये। इधर साड़ी भावना राणी बैठी है, चाह पी ली, चाह पी ली है, की है? कर लो फिर कर लो मम्मा। हाँ की दे, की दे दा। दे हाँ जी फ्रेंड्स, नहाने धोने तो बाद मैं भावना लैके आ गई सी मेरी जठाणी के घर, क्योंकि मैं उन्होंने दिता हुआ सी मेरा सूट, तो जानवी का टॉप इंटरलॉक करवाने वास्ते,
ਅਤੇ ਮੈਂ ਕਿਹਾ ਚਲੋ ਲੈ ਆਉਂਦੇ ਹਾਂ ਅਤੇ ਫਿਰ ਤਰਪਾਈ ਵਗੈਰਾ ਵੀ ਕੀਤੀ ਜਾਊਗੀ, ਇਸ ਕਰਕੇ ਮੈਂ ਆ ਗਈ ਸੀ ਇਹਨਾਂ ਦੇ ਘਰ। ਅਤੇ ਉਹ ਆਪਣੇ ਪੈਂਟਾਂ ਸੀਨ ਲੱਗ ਰਹੀ ਸੀਗੀ ਅਤੇ ਫਿਰ ਉਹਨੇ ਕਿਹਾ ਵੀ ਚਲੋ ਮੈਂ ਕਰ ਦਿੰਦੀ ਹਾਂ। ਅਤੇ ਆ ਜਾਨਵੀ ਦਾ ਟੋਪ ਹੈ, ਯੈਲੋ ਵਾਲਾ ਜਿਹੜਾ ਬਣਾਇਆ ਸੀਗਾ ਸੂਟ ਦਾ ਟੋਪ ਬਣਾਇਆ ਸੀ ਮੈਂ, ਉਹ ਵਾਲਾ ਟੋਪ ਹੈ ਅਤੇ ਇਹਦੇ ਧਾਗੇ ਬਹੁਤ ਜ਼ਿਆਦਾ ਨਿਕਲਦੇ ਨੇ, ਇਸ ਕਰਕੇ ਫਿਰ ਜਾਨਵੀ ਕਹਿ ਰਹੀ ਸੀ ਵੀ ਮੰਮੀ ਇਹਦੇ ਇੰਟਰਲੋਕ ਕਰਵਾ ਲੈਂਦੇ ਤਾਈ ਕੋਲੋਂ। ਅਤੇ ਜਿਹੜਾ ਮੈਂ ਮੋਟਾ ਸੂਟ ਸੀਨੀ ਆ ਉਹਦੇ ਵੀ ਬਹੁਤ ਜ਼ਿਆਦਾ ਧਾਗੇ ਨਿਕਲਦੇ ਨੇ, ਇਸ ਕਰਕੇ ਪਹਿਲਾਂ ਮੈਂ ਸਲਵਾਰ ਕਰਵਾ ਲਈ ਸੀ ਅਤੇ ਹੁਣ ਮੈਂ ਕਮੀਜ਼ ਦਿੱਤਾ ਹੋਇਆ ਸੀ ਉਹ ਲੈਣ ਆਈ ਸੀਗੀ, ਅਤੇ ਉਹ ਮੇਰਾ ਕਮੀਜ਼ ਵੀ ਕਰ ਦੂਗੀ। ਅਤੇ ਉਸ ਤੋਂ ਬਾਅਦ ਫਿਰ ਮੈਂ ਲੈ ਕੇ ਘਰ ਆ ਗਈ ਸੀਗੀ, ਅਤੇ ਮਤਲਬ ਇੰਟਰਲੋਕ ਨਾਲ ਨਾ ਫਿਰ ਵਧੀਆ ਹੋ ਜਾਂਦਾ ਹੈ ਨਾ, ਧਾਗੇ ਵਗੈਰਾ ਨਹੀਂ ਨਿਕਲਦੇ ਹੈਗੇ। ਅਤੇ ਆ ਜੀ ਸ਼ਾਮ ਦਾ ਟਾਈਮ ਹੈ, ਮਤਲਬ ਸ਼ਾਮ ਦੀ ਚਾਏ ਬਣਾਈ ਸੀ ਜਾਨਵੀ ਨੇ ਸਕੂਲ ਤੋਂ ਆ ਕੇ, ਮਤਲਬ 4:30 ਬਣਾਈ ਸੀ। ਅੱਜ ਜਾਨਵੀ ਨੇ ਟਿਊਸ਼ਨ ਦੀ ਛੁੱਟੀ ਕਰ ਲਈ ਸੀਗੀ ਕਿਉਂਕਿ ਪਤਾ ਨਹੀਂ ਉਹ ਕਹਿ ਰਹੀ ਸੀ ਵੀ ਮੈਂ ਅੱਜ ਜਾਂਦੀ ਨਹੀਂ ਹੈਗੀ, ਠੀਕ ਨਹੀਂ ਹੈਗੀ। ਅਤੇ ਫਿਰ ਮੈਂ ਉਹਨੂੰ ਕਿਹਾ ਕਿ ਵੀ ਤੂੰ ਚਾਏ ਬਣਾ ਦੇ ਅਤੇ ਮੈਂ ਚਾਹ ਪੀ ਕੇ ਉੱਠ ਜੂੰਗੀ। ਅਤੇ ਉਸ ਤੋਂ ਬਾਅਦ ਹੀ ਫਿਰ ਮੈਂ ਚਾਹ ਪੀਣ ਤੋਂ ਬਾਅਦ ਹੀ ਮੈਂ ਉੱਠ ਕੇ ਭਾਂਡੇ ਭੁੰਡੇ ਮਾਂਜਣ ਲੱਗੀ ਹਾਂ। ਅਤੇ ਪਤਾ ਨਹੀਂ ਉੱਥੋਂ ਆ ਕੇ ਮੇਰੇ ਸਿਰ 'ਚ ਨਾ ਪਹਿਲਾਂ ਵੀ ਹੋ ਰਿਹਾ ਸੀ, ਸਿਰ 'ਚ ਬਹੁਤ ਤੇਜ਼ ਦਰਦ ਹੋ ਰਿਹਾ ਸੀ, ਕੱਲ੍ਹ ਵੀ ਹੋ ਰਿਹਾ ਸੀ, ਅੱਜ ਵੀ ਹੋ ਰਿਹਾ ਸੀਗਾ। ਫਿਰ ਮੈਂ ਉੱਥੋਂ ਆ ਕੇ ਕੁਛ ਨਹੀਂ ਕੀਤਾ, ਨਾ ਮੈਂ ਤਰਪਾਈ ਕੀਤੀ ਹੈ ਨਾ ਕੁਛ ਹੋਰ ਕੀਤਾ ਹੈ, ਬਸ ਮੈਂ ਆ ਕੇ ਨਾ ਭਾਵਨਾ ਨੂੰ ਲੈ ਕੇ ਮੈਂ ਪੈ ਗਈ। ਅਤੇ ਭਾਵਨਾ ਵੀ ਦੁਬਾਰਾ ਸੌ ਗਈ ਦੁੱਧ ਪੀ ਕੇ, ਅਤੇ ਫਿਰ ਮੈਂ ਕਿਹਾ ਮੈਂ ਵੀ ਥੋੜ੍ਹੀ ਦੇਰ ਸੌ ਜਾਂਦੀ ਹਾਂ। ਅਤੇ ਗੋਲੀ ਵਗੈਰਾ ਖਾ ਲਈ ਸੀਗੀ ਵੀ ਜੇ ਆਰਾਮ ਆ ਗਿਆ ਤਾਂ ਹੈ ਨਾ ਵਧੀਆ ਵਾ, ਬਾਕੀ ਫਿਰ ਮੈਂ ਇੰਨਾ ਆਰਾਮ ਨਹੀਂ ਆਇਆ ਹੈਗਾ, ਚਲੋ ਫਿਰ ਵੀ ਬਾਅਦ 'ਚ ਆਇਆ ਥੋੜ੍ਹਾ ਬਹੁਤਾ। ਚਾਹ ਚੂਹ ਪੀਣ ਤੋਂ ਬਾਅਦ ਮੈਂ ਉੱਠੀ ਹਾਂ, ਅਤੇ ਉੱਠ ਕੇ ਫਿਰ ਮੈਂ ਆ ਭਾਂਡੇ ਵਗੈਰਾ ਮਾਂਜਣ ਲੱਗੀ ਹਾਂ। ਅਤੇ ਅੱਜ ਬਣਾਉਣੀ ਸੀ ਫਲੀਆਂ ਦੀ ਸਬਜ਼ੀ, ਅਤੇ ਫਲੀਆਂ ਨਾ ਸਾਰੀਆਂ ਜਿਵੇਂ ਬੀਜ ਜੀ ਬੀ ਵਾਲੀਆਂ ਸੀਗੀਆਂ, ਉਹਦੇ 'ਚ ਬਹੁਤ ਟਾਈਮ ਲੱਗਣਾ ਸੀਗਾ ਕਟਿੰਗ ਕਰਨ 'ਚ, ਅਤੇ ਬੀ ਕੱਢਣ 'ਚ ਲੱਗਣਾ ਸੀਗਾ ਟਾਈਮ, ਕਿਉਂਕਿ ਪੱਕ ਰਹੀਆਂ ਸੀ ਫਲੀਆਂ। ਅਤੇ ਫਿਰ ਮੈਂ ਜਾਨਵੀ ਨੂੰ ਕਿਹਾ ਵੀ ਤੂੰ ਮੇਰੀ ਹੈਲਪ ਕਰਾਂ, ਨਾਲੇ ਘਰ ਆ ਤੂੰ ਮੇਰੀ ਹੈਲਪ ਕਰਾ ਦੇ, ਅਤੇ ਮੈਂ ਵੀ ਭਾਂਡੇ ਮਾਂਜ ਲੈਂਦੀ ਹਾਂ, ਇੰਨੇ ਤੂੰ ਫਲੀਆਂ ਚੀਰ ਦੇ। ਫਿਰ ਉਹ ਮੇਰੇ ਨਾਲ ਫਲੀਆਂ ਚੀਰਨ ਲੱਗ ਗਈ, ਅਤੇ ਫਿਰ ਮੈਂ ਬਾਅਦ 'ਚ ਭਾਂਡੇ ਮਾਂਜਣ ਤੋਂ ਬਾਅਦ ਫਿਰ ਮੈਂ ਉਹਦੇ ਕੋਲ ਚਲੀ ਗਈ ਸੀ ਫਲੀਆਂ ਚੀਰਨ ਵਾਸਤੇ, ਕਿਉਂਕਿ ਨਾ ਹੋਰ ਕੋਈ ਸਬਜ਼ੀਆਂ 'ਚ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਜਿੰਨਾ ਫਲੀਆਂ ਵਾਰ ਹੈ। ਫਲੀਆਂ 'ਚ ਤਾਂ ਭਿੰਡੀ 'ਚ ਵੀ ਨਹੀਂ ਲੱਗਦਾ ਇੰਨਾ ਟਾਈਮ ਹੈ ਨਾ ਚੀਰਨ ਵਗੈਰਾ 'ਚ ਜਿੰਨਾ ਫਲੀਆਂ 'ਚ ਲੱਗਦਾ ਹੈ। ਅਤੇ ਕੁਛ ਮੈਂ ਕੱਢ ਰਹੀ ਸੀ, ਮੋਟੀ ਵਗੈਰਾ ਦੇਖ ਰਹੀ ਸੀ ਕਿੰਨੀ ਆ, ਅਤੇ ਆਹ ਭਾਵਨਾ ਵੀ ਦੇਖ ਲਓ ਸਾਡੇ ਨਾਲ ਕੰਮ ਕਰਾਉਣ ਲੱਗ ਰਹੀ ਹੈ, ਅਤੇ ਜਾਨਵੀ ਤਾਂ ਚੀਰਨ ਲੱਗ ਰਹੀ ਹੈ। ਮੈਂ ਉਹਨੂੰ ਦੋਨਾਂ ਸਾਈਡਾਂ ਕਟਿੰਗ ਕਰਕੇ ਦੇਣ ਲੱਗ ਰਹੀ ਹਾਂ, ਅਤੇ ਉਹ ਫਿਰ ਚੀਰੀ ਜਾ ਰਹੀ ਸੀ। ਅਤੇ ਜਿਹੜੇ ਬੀ ਕੱਢਣ ਵਾਲੀਆਂ ਸੀਗੀਆਂ ਉਹਨਾਂ ਦੇ ਬੀ ਵੀ ਅਸੀਂ ਵਿੱਚੋਂ ਕੱਢ ਰਹੇ ਸੀਗੇ। ਅਤੇ ਮੈਨੂੰ ਲੱਗਦਾ ਸਭ ਤੋਂ ਜ਼ਿਆਦਾ ਟਾਈਮ ਨਾ ਮੈਨੂੰ ਇਸ ਸਬਜ਼ੀ 'ਚ ਲੱਗਦਾ ਹੈ ਕਟਿੰਗ ਕਰਨ 'ਚ, ਹੋਰ ਕਿਸੇ ਸਬਜ਼ੀ 'ਚ ਇੰਨਾ ਟਾਈਮ ਨਹੀਂ ਲੱਗਦਾ ਹੈਗਾ। ਅਤੇ ਆਹ ਵਾਲੀ ਸਬਜ਼ੀ ਤਾਂ ਨਾ ਛੇਤੀ ਲੈ ਕੇ ਬਹਿ ਜਾਓ ਚੀਰਨ ਵਾਸਤੇ, ਜਦੋਂ ਵੀ ਤੁਸੀਂ ਆਪਣੀ ਕਟਿੰਗ ਕਰਨੀ ਆ ਉਸ ਤੋਂ ਪਹਿਲਾਂ ਕਾਫੀ ਟਾਈਮ ਪਹਿਲਾਂ ਲੈ ਕੇ ਬਹਿ ਜਾਓ। ਅਤੇ ਉਸ ਤੋਂ ਬਾਅਦ ਜੀ ਫਿਰ ਕਟਿੰਗ ਕਰਨ ਤੋਂ ਬਾਅਦ ਆਲੂ ਵੀ ਚੀਰ ਲਏ ਸੀਗੇ, ਗੰਢੇ ਵੀ ਚੀਰ ਲਏ ਸੀ, ਫਿਰ ਮੈਂ ਆ ਗਈ ਸੀ ਰਸੋਈ 'ਚ ਤੜਕਾ ਲਾਉਣ ਵਾਸਤੇ। ਅਤੇ ਇੱਥੇ ਮੈਂ ਸਬਜ਼ੀ ਨੂੰ ਤੜਕਾ ਲਗਾ ਰਹੀ ਹਾਂ। ਅਤੇ ਉਸ ਤੋਂ ਬਾਅਦ ਇੱਧਰ ਸਾਈਡ 'ਤੇ ਭਾਂਡਾ ਪਿਆ, ਉਹਦੇ 'ਚ ਮੈਂ ਦੁੱਧ ਰੱਖ ਕੇ ਦੁੱਧ ਗਰਮ ਕਰ ਦੂੰਗੀ, ਅਤੇ ਚਲੋ ਮੇਰਾ ਦੁੱਧ ਵੀ ਹੋ ਜਾਏਗਾ ਗਰਮ ਅਤੇ ਸਬਜ਼ੀ ਵੀ ਬਣਦੀ ਰਹੂਗੀ। ਅਤੇ ਅੱਜ ਨਾ ਅਸੀਂ ਭਾਵਨਾ ਨੂੰ ਐਵੇਂ ਕੀਤਾ ਵੀ ਕੁਛ ਤਾਂ ਉਹ ਪਹਿਲਾਂ ਸਵੇਰੇ ਸੌ ਗਈ ਸੀਗੀ, ਅਤੇ ਕੁਛ ਬਾਅਦ 'ਚ ਉਹ ਦੁਬਾਰਾ ਮੇਰੇ ਨਾਲ ਸੌ ਗਈ, ਅਤੇ ਕੁਛ ਨਾ ਉਹਨੂੰ ਮੈਂ ਬਾਹਰ ਹੀ ਨਹੀਂ ਕੱਢਿਆ ਕਿਉਂਕਿ ਕੱਲ੍ਹ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਗਈ ਸੀਗੀ, ਮੈਨੂੰ ਕੰਮ ਵੀ ਨਹੀਂ ਹੋ ਰਿਹਾ ਸੀ ਮੇਰਾ, ਅਤੇ ਮੈਨੂੰ ਬਾਰ ਬਾਰ ਉਹਨੂੰ ਦੇਖਣ ਜਾ ਰਿਹਾ ਸੀ, ਕਦੀ ਉਹ ਮਾਰ ਖਾ ਕੇ ਆ ਜਾਂਦੀ ਸੀ, ਕਦੀ ਉਹ ਸਿਰ 'ਚ ਮਿੱਟੀ ਪਵਾ ਕੇ ਆ ਜਾਂਦੀ ਸੀਗੀ, ਅਤੇ ਕਦੀ ਕੀ ਖਾਣ ਲੱਗ ਜਾਂਦੀ ਸੀ। ਫਿਰ ਮੈਨੂੰ ਕੰਮ ਛੱਡ ਕੇ ਵਾਰ ਵਾਰ ਬਾਹਰ ਜਾਣਾ ਪੈ ਰਿਹਾ ਸੀ, ਇਸ ਕਰਕੇ ਨਾ ਅੱਜ ਮੈਂ ਉਹਨੂੰ ਬਾਹਰ ਹੀ ਨਹੀਂ ਕੱਢਿਆ ਹੈਗਾ, ਅੱਜ ਮੈਂ ਉਹਨੂੰ ਆਪਣੇ ਕੋਲ ਹੀ ਰੱਖਿਆ। ਅਤੇ ਸਾਡੇ ਗੁਆਂਢੀ ਵੀ ਕਹਿੰਦੇ ਵੀ ਤੁਸੀਂ ਤਾਂ ਇਹਨੂੰ ਕੈਦ ਕਰ ਲਿਆ, ਤੁਸੀਂ ਕੈਦੀ ਬਣਾ ਲਿਆ। ਫਿਰ ਹੁਣ ਕੀ ਕਰੀਏ ਵੀ ਇਕੱਲੇ ਇਕੱਲੇ ਬੰਦੇ ਹਾਂ, ਸਾਡੇ ਘਰ 'ਚ ਇੰਨੇ ਮੈਂਬਰ ਨਹੀਂ ਹੈਗੇ, ਜਾਨਵੀ ਸਾਂਭਦੀ ਆ ਜਾਂ ਮੈਂ ਸਾਂਭਦੀ ਹਾਂ ਜਾਂ ਇਹਦੇ ਡੈਡੀ ਸਾਂਭਦੇ ਆ, ਅਤੇ ਜਾਨਵੀ ਅਤੇ ਇਹਦੇ ਡੈਡੀ ਦੋਨੇ ਆਪਣੇ ਆਪਣੇ ਕੰਮ 'ਤੇ ਚਲੇ ਗਏ ਨੇ, ਅਤੇ ਫਿਰ ਬਚੀ ਕੌਣ? ਮੈਂ ਬਚੀ, ਅਤੇ ਹੁਣ ਮੈਂ ਕੰਮ ਕਰਾਂ ਜਾਂ ਉਹਨੂੰ ਮੈਂ ਦੇਖਾਂ? ਇਸ ਕਰਕੇ ਫਿਰ ਉਹ ਵਾਰ ਵਾਰ ਮੇਰੇ ਤੋਂ ਬਾਹਰ ਨਹੀਂ ਜਾਇਆ ਜਾ ਰਿਹਾ, ਆਪਣੀ ਤਬੀਅਤ ਖਰਾਬ ਹੋ ਜਾਂਦੀ ਹੈ ਅਗਰ ਉਹ ਆਪਾਂ ਵਾਰ ਵਾਰ ਕੰਮ ਛੱਡ ਕੇ ਜਾਂਦੇ ਹਾਂ, ਪ੍ਰੈਸ਼ਰ ਜਿਹਾ ਹੋ ਜਾਂਦਾ ਵੀ ਮੈਂ ਆਹ ਕਰਾਂ ਕਾ ਕਰਾਂ। ਇਸ ਤੋਂ ਚੰਗਾ ਵੀ ਬੂਹਾ ਲਾਓ ਅਤੇ ਬੱਚੇ ਨੂੰ ਆਪਣੇ ਕੋਲ ਰੱਖੋ, ਆਪਣੇ ਘਰ ਰੱਖੋ, ਥੋੜ੍ਹੀ ਦੇਰ ਰੋਲੂਗਾ ਅਤੇ ਬਸ ਕੁਛ ਦੇ ਦਿਓ, ਆਹਰੇ ਲਾ ਲਓ,
ਆ ਹੀ ਕੰਮ ਹੋ ਸਕਦਾ। ਇਸ ਕਰਕੇ ਅੱਜ ਤਾਂ ਮੈਂ ਆਹੀ ਤਰੀਕਾ ਅਪਣਾਇਆ ਅਤੇ ਮੈਂ ਭਾਵਨਾ ਨੂੰ ਅੰਦਰ ਹੀ ਰੱਖਿਆ, ਅਤੇ ਜਦੋਂ ਅੰਦਰ ਰੱਖਿਆ ਫਿਰ ਉਹ ਲਿਬੜੀ ਵੀ ਨਹੀਂ ਹੈਗੀ, ਕਿਉਂਕਿ ਮਿੱਟੀ ਨਹੀਂ ਹੈਗੀ ਸੀ ਅਤੇ ਉਹ ਲਿਬੜੀ ਵੀ ਨਹੀਂ ਹੈਗੀ। ਅਤੇ ਬਾਕੀ ਖੇਲਦੀ ਰਹੀ, ਇੰਨਾ ਪਰੇਸ਼ਾਨ ਨਹੀਂ ਕੀਤਾ ਹੈ, ਅੱਜ ਨਹੀਂ ਪਰੇਸ਼ਾਨ ਕੀਤਾ, ਯਾਨੀ ਕਿ ਵੈਸੇ ਤਾਂ ਉਹ ਕਰਦੀ ਹੈ, ਪਰ ਅੱਜ ਜਿਹੜਾ ਇਸ ਤਰੀਕੇ ਨਾਲ ਮੈਂ ਇਹਨੂੰ ਅੰਦਰ ਰੱਖਿਆ ਵਾ ਤਾਂ ਅੱਜ ਉਹਨੇ ਮੇਰੇ ਪਰੇਸ਼ਾਨ ਜਿਹਾ ਨਹੀਂ ਕੀਤਾ, ਵੀ ਐਂ ਨਹੀਂ ਕਰ ਸਕਦੀ। ਚਲੋ ਮਾੜਾ ਮੋਟਾ ਤਾਂ ਹੁੰਦਾ ਵਾ, ਪਰ ਉਹ ਜ਼ਿਆਦਾ ਮਤਲਬ ਦਿਮਾਗ ਖਰਾਬ ਕਰਨ ਵਾਲਾ ਪਰੇਸ਼ਾਨ ਹੈ ਨਾ, ਉਹ ਵਾਲਾ ਨਹੀਂ ਅੱਜ ਮੈਨੂੰ ਕੀਤਾ ਹੈਗਾ। ਅਤੇ ਉਸ ਤੋਂ ਬਾਅਦ ਫਿਰ ਜਾਨਵੀ ਵੀ ਆ ਗਈ ਸੀ ਟਿਊਸ਼ਨ ਤੋਂ, ਗਈ ਨਹੀਂ ਹੈਗੀ ਸੀਗੀ ਅਤੇ ਘਰ ਸੀ, ਤਾਂ ਵੀ ਉਹ ਖੇਲਦੀ ਰਹੀ, ਉਹਨੂੰ ਓੜਕਾ ਨਹੀਂ ਆਇਆ ਵੀ ਮੈਂ ਬਾਹਰ ਜਾਣਾ ਵਾਂ, ਅਤੇ ਨਹੀਂ ਦਰਵਾਜ਼ਾ ਖੁੱਲ੍ਹਾ ਹੁੰਦਾ ਨਾ ਤਾਂ ਫਿਰ ਉਹ ਆਪਣੇ ਆਪ ਹੀ ਭੱਜ ਜਾਂਦੀ ਹੈ। ਅਤੇ ਹਾਂ ਬਈ ਅਸੀਂ ਕੈਦ ਕਰਕੇ ਰੱਖਿਆ ਵਾ, ਹਾਂ ਅਸੀਂ ਰੱਖਦੇ ਹਾਂ, ਸਿੱਧੀ ਜੀ ਗੱਲ ਹੈ ਨਾ, ਕੀ ਕਹਿ ਸਕਦੇ ਹਾਂ ਆਪਾਂ ਵੀ, ਨਹੀਂ ਸਾਡਾ ਸਰਦਾ ਹੈਗਾ, ਨਹੀਂ ਸਾਡੇ ਕੋਈ ਹੈਗਾ ਐਕਸਟਰਾ ਜਿਹੜਾ ਸਾਂਭ ਸਕੇ ਬੰਦਾ, ਅਤੇ ਬਸ ਫਿਰ ਸਾਨੂੰ ਆਹ ਤਰੀਕਾ ਵਧੀਆ ਲੱਗਾ, ਸਾਡਾ ਬੱਚਾ ਸਾਡੇ ਕੋਲ ਸੀਗਾ, ਸਾਡੀ ਨਿਗਾਹ 'ਚ ਸੀਗਾ ਅਤੇ ਸੇਫ ਸੀਗਾ। ਅਤੇ ਲਓ ਜੀ ਇੱਥੇ ਮੇਰੀਆਂ ਰੋਟੀਆਂ ਵੀ ਪੱਕ ਗਈਆਂ ਸੀ ਅਤੇ ਮੈਂ ਆ ਗਈ ਸੀ ਜਾਨਵੀ ਨੂੰ ਦੇਖਣ ਵਾਸਤੇ ਕਿ ਉਹ ਕੱਪੜੇ ਤੈਅ ਮਾਰ ਰਹੀ ਹੈ ਕਿ ਨਹੀਂ ਮਾਰ ਰਹੀ ਆ, ਬਟ ਉਹ ਤਾਂ ਕਰ ਰਹੀ ਸੀ ਆਪਣਾ ਕੰਮ। ਅਤੇ ਇੱਥੇ ਭਾਵਨਾ ਰਾਣੀ ਨੇ ਕੁਛ ਖਾ ਲਿਆ ਅਤੇ ਮੈਂ ਉਹਨੂੰ ਕਹਿ ਰਹੀ ਸੀ ਮੂੰਹ 'ਚੋਂ ਕੱਢ ਦੇ। ਹਾਂਜੀ ਫਰੈਂਡਸ, ਆ ਸੀਗਾ ਫਿਰ ਸਾਡਾ ਛੋਟਾ ਜਿਹਾ ਬਲੌਗ, ਅਤੇ ਇਹਦੇ ਨਾਲ ਹੀ ਕਰਦੇ ਹਾਂ ਆਪਾਂ ਇਸ ਬਲੌਗ ਦੀ ਐਂਡਿੰਗ। ਜੇ ਤੁਹਾਨੂੰ ਸਾਡਾ ਬਲੌਗ ਪਸੰਦ ਆਇਆ ਹੋਵੇ ਪਲੀਜ਼ ਸਾਡੇ ਬਲੌਗ ਨੂੰ ਲਾਈਕ ਜ਼ਰੂਰ ਕਰਨਾ, ਸਾਡੇ ਚੈਨਲ 'ਤੇ ਨਵੇਂ ਆਏ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਕਮੈਂਟ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ। ਧੰਨਵਾਦ ਜੀ, ਬਾਏ ਬਾਏ ਜੀ, ਹੱਸਦੇ ਵਸਦੇ ਰਹੋ ਜੀ।